ਜੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਰਿੰਦਰ ਸਿੰਘ ਵਿਰਕ, ਪਿੰਡ ਸੱਤ ਆਰਵੀ, ਤਹਿਸੀਲ ਪਦਮਪੁਰ, ਜ਼ਿਲ੍ਹਾ ਸ਼੍ਰੀ ਗੰਗਾਨਗਰ ਦਾ ਰਹਿਣ ਵਾਲਾ ਹਾਂ। ਮੈਂ ਸੰਨ 2000 ਤੋਂ ਖੇਤੀ ਕਰ ਰਿਹਾ ਹਾਂ। ਖੇਤੀ 'ਚ 175 ਕਿੱਲਿਆਂ 'ਚੋਂ ਜਿਸ ਦੇ ਵਿੱਚੋਂ ਤਕਰੀਬਨ 100 ਕਿੱਲਾ ਸਰਸੋਂ ਹੀ ਲਾ ਰਿਹਾ ਹਾਂ, ਕਿਉਂਕਿ ਆਪਣਾ ਜ਼ਿਲ੍ਹਾ ਪਾਣੀ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਰਹਿੰਦੀ ਹੈ। ਡਿਸਟ੍ਰਿਕਟ 'ਚ ਸਭ ਤੋਂ ਘੱਟ ਪਾਣੀ 'ਚ ਜ਼ਿਆਦਾ ਮੁਨਾਫੇ ਵਾਲੀ ਖੇਤੀ, ਸਾਰਿਆਂ ਨੂੰ ਘੱਟ ਖਰਚੇ 'ਚ ਸਰੋਂ ਹੀ ਲੱਗਦੀ ਆ, ਅਤੇ ਸਰੋਂ 4 ਮਰਬੇ ਬੀਜਦਾ ਹੈ। 2018 ਤੱਕ ਤਾਂ ਮੈਂ ਇਹ ਕੁਛ ਘਰ ਦੀ ਸਰੋਂ ਬੀਜਦਾ ਸੀ, ਕੁਛ ਇੱਥੋਂ ਦੀ ਬੀਜਦਾ ਸੀਗਾ। 2018 ਤੋਂ ਬਾਅਦ ਪਾਈਨਰ 45S46 ਇੱਕ ਮਰਬਾ ਜਾਣੀ ਦੀ 25 ਵਿਘੇ ਸਰੋਂ ਲਾਈ। ਜਿਹਦਾ ਉਤਪਾਦਨ ਦੂਸਰੀ ਸਰੋਂ ਨਾਲੋਂ 2 ਕੁਇੰਟਲ ਜ਼ਿਆਦਾ ਰਿਹਾ, ਅਤੇ ਉਸਦੀ ਲੈਬ ਵੀ 1-2% ਜ਼ਿਆਦਾ ਰਹਿੰਦੀ ਹੈ। 2019 ਤੋਂ ਬਾਅਦ ਮੈਂ ਪੂਰੀ ਦੀ ਪੂਰੀ ਹਾਈਬ੍ਰਿਡ ਸਰੋਂ 45S46 ਦੀ ਬਿਜਾਈ ਕੀਤੀ, ਜਿਹਦੀ ਬਹੁਤ ਵਧੀਆ ਝਾੜ ਰਹਿੰਦਾ ਆ ਅਤੇ ਲੈਬ ਵੀ ਬਹੁਤ ਹੀ ਅੱਛੀ ਆਉਂਦੀ ਆ। ਅਤੇ ਇੱਕ ਹੋਰ ਮੈਂ ਕਹਿੰਦਾ ਹਾਂ ਵੀ ਸਰੋਂ ਦੇ ਜਦੋਂ ਫੁੱਲਾਂ 'ਤੇ ਇੱਕ ਵਾਰੀ ਸਪਰੇ ਹੋ ਜਾਵੇ ਨਾ, ਫੰਗੀਸਾਈਡ ਸਪਰੇ ਕਰ ਦਿਉ, ਤਾਂ ਇਹਦਾ ਉਤਪਾਦਨ ਜ਼ਿਆਦਾ ਲਿਆ ਜਾ ਸਕਦਾ ਹੈ। ਪਿਛਲੇ ਸਾਲ ਕੁਛ ਕਿਸਾਨ ਭਰਾਵਾਂ ਨੇ ਕੁਛ ਵਿਸ਼ਮ ਪਰਿਸਥਿਤੀਆਂ ਦੇ ਕਾਰਨ ਕੁਛ ਵੀ ਘਰ ਦਾ ਲਾ ਲਿਆ, ਉਹਨਾਂ ਦਾ ਝਾੜ ਘੱਟ ਰਿਹਾ ਆ। ਮੇਰੇ ਤਜਰਬੇ ਦੇ ਅਨੁਸਾਰ ਪੋਇਨਰ 45S46 ਦੀ ਬਿਜਾਈ ਕਰਨੀ ਚਾਹੀਦੀ ਆ, ਜਿਹਦਾ ਝਾੜ ਵੀ ਵਧੀਆ ਅਤੇ ਇਨਕਮ ਵੀ ਬਹੁਤ ਹੀ ਵਧੀਆ ਆ। ਜੈ ਕਿਸਾਨ, ਜੈ ਜਵਾਨ।